ਪਿਛਲੇ ਦਿਨੀ ਨਰਮੇ ਦੀ ਫਸਲ ਉੱਪਰ ਗੁਲਾਬੀ ਸੁੰਡੀ ਦੇ ਹੋਏ ਹਮਲੇ ਦਾ ਯੋਗ ਮੁਆਵਜ਼ਾ ਲੈਣ ਦੀ ਮੰਗ ਨੂੰ ਲੈ ਕੇ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ 25 ਅਕਤੂਬਰ ਤੋਂ ਬਠਿੰਡਾ ਦਾ ਸੈਕਟਰੀਏਟ ਦਾ ਅਣਮਿੱਥੇ ਸਮੇਂ ਲਈ ਘਿਰਾਵ ਕਰਨ ਦੀ ਦਿੱਤੀ ਚੇਤਾਵਨੀ। ਬਠਿੰਡੇ ਤੋਂ ਉੱਠੂਗਾ, ਸ਼ਹਿਰੀ ਹਲਕੇ ਦੇ ਵਿੱਚੋਂ ਵੋਟਾਂ ਲੈਣੀਆਂ ਨੇ, ਇਸ ਕਰਕੇ ਉਸਨੇ ਅਣਗੌਲਿਆਂ ਕਰਕੇ ਜਿਹੜਾ ਹੈਗਾ ਇਸ ਮੋਰਚੇ ਨੂੰ ਅਣਗੌਲਿਆਂ ਕੀਤਾ ਅਤੇ ਕਿਸਾਨਾਂ ਦੀ ਗੱਲ ਨੂੰ ਅਣਗੌਲਿਆਂ ਕੀਤਾ। ਇਸ ਕਰਕੇ ਉਹਨਾਂ ਨੂੰ ਜਿਹੜਾ ਸੁਣਵਾਈ ਕਰਨ ਵਾਸਤੇ ਹੁਣ 25 ਤਰੀਕ ਨੂੰ ਆਪਾਂ ਜਿਹੜਾ ਸੈਕਟਰੀਏਟ ਦਾ ਮੁਕੰਮਲ ਘਿਰਾਓ ਕਰਨਾ, ਜਿਹਦੇ ਵਿੱਚ DC ਦਾ DC ਵੀ ਬਹਿੰਦਾ, ਜਿਹਦੇ ਵਿੱਚ SSP ਬਹਿੰਦਾ, ਜਿਹਦੇ ਵਿੱਚ IG ਬਹਿੰਦਾ, ਮੁਕੰਮਲ ਘਿਰਾਓ ਕਰਨਾ। ਗੁਲਾਬੀ ਸੁੰਡੀ ਦੇ ਹਮਲੇ ਨੂੰ ਲੈ ਕੇ ਕਿਸਾਨਾਂ ਵੱਲੋਂ ਯੋਗ ਮੁਆਵਜ਼ੇ ਦੀ ਮੰਗ ਨੂੰ ਲੈ ਕੇ 5 ਜ਼ਿਲ੍ਹਿਆਂ ਤੋਂ ਕਿਸਾਨ ਯੂਨੀਅਨ ਉਗਰਾਹਾਂ ਦੇ ਕਿਸਾਨਾਂ ਨੇ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਕੋਠੀ ਪਿੰਡ ਬਾਦਲ ਦਾ 5 ਅਕਤੂਬਰ ਤੋਂ 19 ਅਕਤੂਬਰ ਤੱਕ ਲਗਾਤਾਰ ਰੋਸ ਧਰਨਾ ਦਿੱਤਾ, ਪਰ ਸਰਕਾਰ ਨੇ ਉਹਨਾਂ ਦੀ ਮੰਗ ਪ੍ਰਵਾਨ ਨਹੀਂ ਕੀਤੀ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ 25 ਅਕਤੂਬਰ ਨੂੰ ਬਠਿੰਡਾ ਦਾ ਸੈਕਟਰੀਏਟ ਦਾ ਘੇਰਾਵ ਕਰਨ ਦੇ ਫੈਸਲੇ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ। ਇਸ ਦੇ ਚਲਦਿਆਂ ਕਿਸਾਨਾਂ ਵੱਲੋਂ ਮਲੋਟ ਵਿੱਚ ਮੀਟਿੰਗ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂਆਂ ਨੇ ਦੱਸਿਆ ਕਿ ਗੁਲਾਬੀ ਸੁੰਡੀ ਦੇ ਹਮਲੇ ਨਾਲ ਕਿਸਾਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੋਇਆ ਹੈ, ਕਈ ਕਿਸਾਨ ਆਤਮ ਹੱਤਿਆ ਵੀ ਕਰ ਚੁੱਕੇ ਹਨ, ਪਰ ਸਰਕਾਰ ਕਿਸਾਨਾਂ ਦੀ ਮੰਗ ਮੰਨਣ ਨੂੰ ਤਿਆਰ ਨਹੀਂ। ਇਸ ਦੇ ਚਲਦੇ ਕਿਸਾਨ ਯੂਨੀਅਨ ਉਗਰਾਹਾਂ ਨੇ ਫੈਸਲਾ ਕੀਤਾ ਹੈ ਕਿ 25 ਅਕਤੂਬਰ ਨੂੰ ਬਠਿੰਡਾ ਦੇ ਸੈਕਟਰੀਏਟ ਦਾ ਅਣਮਿੱਥੇ ਸਮੇਂ ਲਈ ਘਿਰਾਵ ਕੀਤਾ ਜਾਵੇਗਾ, ਜਿਸ ਵਿੱਚ ਵੱਡੇ ਪੱਧਰ ਤੇ 8 ਜ਼ਿਲ੍ਹਿਆਂ ਦੇ ਕਿਸਾਨ ਪਹੁੰਚ ਰਹੇ ਹਨ। ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਜ਼ਿਲ੍ਹੇ ਦੀ, ਜਿਹੜੀ ਹੈ ਕੀ ਇਹਦਾ ਮਕਸਦ ਸੀਗਾ ਜੀ ਅੱਜ? ਮੈਂ ਗੁਰਪਾਲ ਸਿੰਘ ਸੰਘੇਵਾਲਾ, ਭਾਤਸ਼ਾਹ ਏਕਤਾ ਗ੍ਰਾਹਾਂ ਦਾ ਜਿਹੜਾ ਜ਼ਿਲ੍ਹਾ ਮੁਕਤਸਰ ਦਾ ਆਗੂ ਹੈ। ਅੱਜ ਦੀ ਮੀਟਿੰਗ ਹੈ ਜਿਹੜੀ ਗੁਲਾਬੀ ਸੁੰਡੇ ਨਾਲ ਜੋ ਨਰਮੇ ਦੀ ਤਬਾਹੀ ਹੋਈ ਹੈ ਉਹਦੇ ਮੁਆਵਜ਼ੇ ਦੇ ਸੰਬੰਧੀ ਹੈ, ਕਿਉਂਕਿ ਪਿਛਲੀ 5 ਤਰੀਕ ਤੋਂ 19 ਤਰੀਕ ਤੱਕ 15 ਦਿਨ ਵਿੱਤ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ, ਪਰ ਇਹ ਸਰਕਾਰ ਬਿਲਕੁਲ ਹੀ ਜਿਹੜੀ ਹੈਗੀ ਆ ਉਹ ਸੁੱਤੀ ਪਈ ਹੈ। ਅਣਗੌਲਿਆਂ ਕੀਤਾ ਇਸਨੇ ਇਸ ਕਿਸਾਨ ਘੋਲ ਨੂੰ, ਇਸ ਕਰਕੇ ਹੁਣ ਜਿਹੜਾ 25 ਤਰੀਕ ਨੂੰ ਸੂਬਾ ਕਮੇਟੀ ਨੇ ਫੈਸਲਾ ਲਿਆ ਕਿ ਮੁਕੰਮਲ ਜਿਹੜਾ ਸੈਕਟਰੀਏਟ ਦਾ ਘਿਰਾਓ ਕੀਤਾ ਜਾਊਗਾ, ਅਤੇ ਇਹ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਆਹ ਜਿਹੜਾ ਸਾਡੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਹੈ ਇਹਦਾ 60,000 ਰੁਪਇਆ ਕਿੱਲਾ ਮੁਆਵਜ਼ਾ, ਖੇਤ ਮਜ਼ਦੂਰਾਂ ਨੂੰ ਪ੍ਰਤੀ ਪਰਿਵਾਰ 30,000 ਰੁਪਇਆ, ਇਹ ਜਦੋਂ ਤੱਕ ਮੁਆਵਜ਼ਾ ਜਾਰੀ ਨਹੀਂ ਹੁੰਦਾ ਉਦੋਂ ਤੱਕ ਅਸੀਂ ਮੁਕੰਮਲ ਘਿਰਾਓ ਰੱਖਾਂਗੇ। ਇਸ ਕਰਕੇ ਕਰੜਾ ਸੰਘਰਸ਼ ਹੁਣ ਲੜਨ ਵਾਸਤੇ ਜਾਂ ਤਾਂ ਸਰਕਾਰ ਹੈ ਇਸ ਗੱਲ ਵਾਸਤੇ ਐਲਾਨ ਕੀਤੇ ਨੇ ਕਿ ਮਤਲਬ 25 ਤਰੀਕ ਤੱਕ ਆਪਦੀ ਤਿਆਰੀ ਕਰ ਲਏ ਫੁੱਲ, ਅਸੀਂ ਪੂਰੀ ਤਿਆਰੀ ਨਾਲ ਆਵਾਂਗੇ, ਕਰੋ ਜਾਂ ਮਰੋ ਦਾ ਇਹ ਪ੍ਰੋਗਰਾਮ ਹੋਊਗਾ, ਕਿਉਂਕਿ ਹੁਣ ਅਸੀਂ ਇਹ ਮੁਆਵਜ਼ਾ ਜਿਹੜੇ ਕਿਸਾਨੀ ਬਿਲਕੁਲ ਖਤਮ ਹੋ ਚੁੱਕੀ ਹੈ, ਬਿਲਕੁਲ ਕਰਜ਼ਿਆਂ ਦੇ ਨਾਲ ਜਿਹੜੇ ਹੈਗੇ ਆ ਇਹ ਇਸ ਨਰਮੇ ਦੀ ਫਸਲ ਖਰਾਬ ਦੇ ਨਾਲ 8-9 ਦੇ ਲਗਭਗ ਕਿਸਾਨ ਖੁਦਕੁਸ਼ੀ ਕਰ ਗਏ ਨੇ। ਇਸ ਕਰਕੇ ਐਂ ਜਿਹੜਾ ਸਰਕਾਰ ਨੇ ਬਿਲਕੁਲ ਅਣਗੌਲਿਆਂ ਕਰ ਦੇਣਾ, ਉਹਨੂੰ ਨੀਂਦ ਤੋਂ ਜਗਾਉਣਾ, ਇਸ ਕਰਕੇ ਪੂਰਾ ਕੜਾ ਸੰਘਰਸ਼ ਲੜਾਂਗੇ। ਇਹ ਤਾਂ ਸਰਕਾਰ ਦੀ ਇਹੀ ਹੈ, ਇਹ ਕਰਦੀ ਹਮੇਸ਼ਾ, ਮਤਲਬ ਲੋਕਾਂ ਨਾਲ ਇਹ ਹੈ, ਆ ਉੱਤੋਂ ਗੱਲਾਂ ਕਰਦੇ ਅਸੀਂ ਕਿਸਾਨਾਂ ਦੇ ਨਾਲ, ਪਰ ਅੰਦਰੋਂ ਤਾਂ ਦਿਸ ਰਿਹਾ ਹੁਣ ਕਾਂਗਰਸ ਸਰਕਾਰ ਦਾ ਜਿਹੜਾ ਚੰਨੀ ਨੂੰ ਮੂਹਰੇ ਲਾਇਆ, ਪਹਿਲਾਂ 4.5 ਸਾਲ ਕੈਪਟਨ ਨੇ ਨਹੀਂ ਕੁਛ ਪੁੱਛਿਆ ਗਾ, ਅਤੇ ਹੁਣ ਚੰਨੀ ਨੂੰ ਮੂਹਰਾ ਲਾ ਕੇ ਕਹਿੰਦੇ ਆ ਖਾਨੀ ਸ਼ਾਇਦ ਲੋਕ ਇਸ ਭੁਲੇਖੇ ਵਿੱਚ ਆ ਜਾਣਗੇ, ਅਤੇ ਨੀਤੀਆਂ ਉਹੀ ਕਰਦੇ ਨੇ ਕਿ ਹੁਣ ਤਾਂ ਸਾਡੇ ਕੋਲ ਕਿਸਾਨਾਂ ਵਾਸਤੇ ਪੈਸੇ ਨਹੀਂ, 12,000 ਰੁਪਈਏ ਦੇ ਨਾਲ ਉਹ ਵੀ ਅਜੇ ਕਹਿੰਦੇ ਨੇ ਲਾਗੂ ਕਿਤੇ ਨਹੀਂ, ਅਜੇ ਤੱਕ ਕਿਤੇ ਕੋਈ ਬਿਆਨ ਨਹੀਂ ਆਇਆ ਹੈਗਾ, ਅਤੇ 12,000 ਰੁਪਈਏ ਦੇ ਨਾਲ ਐਡਾ ਵੱਡਾ ਨੁਕਸਾਨ ਹੋ ਜਾਣਾ। ਆਹ ਹੁਣ ਇੱਧਰ ਮੁਕਤਸਰ ਦੇ ਵਿੱਚ ਵੀ ਗੁਲਾਬੀ ਸੁੰਡੀ ਨੇ ਪੂਰਾ ਅਟੈਕ ਕੀਤਾ ਹੋਇਆ, ਇਸ ਕਰਕੇ ਐਂ ਫਸਲਾਂ ਦਾ ਮਰ ਜਾਣਾ, ਅਤੇ ਸਰਕਾਰ ਬਿਲਕੁਲ ਸੰਵੇਦਨਹੀਣ ਹੋਣਾ, ਇਹ ਤੋਂ ਪਤਾ ਲੱਗਦਾ ਕਿ ਇਹ ਸਰਕਾਰਾਂ ਲੋਕਾਂ ਦੀਆਂ ਨਹੀਂ ਹੈਗੀਆਂ, ਇਹ ਤਾਂ ਕਾਰਪੋਰੇਟਾਂ ਦੀਆਂ ਹੈਗੀਆਂ, ਇਹ ਉਹਨਾਂ ਕੰਪਨੀਆਂ ਦੀਆਂ, ਇਸ ਕਰਕੇ ਤਾਂ ਅਣਗੌਲਿਆ ਕੀਤਾ ਵਿਆ, ਇਸ ਕਰਕੇ ਉਹਨਾਂ ਨੂੰ ਦਿਖਾਉਣਾ ਆਹ ਤਾਕਤ ਜਿਹੜੀ ਕਿਸਾਨਾਂ ਦੀ ਤਾਕਤ ਆ ਉਹ ਬਠਿੰਡੇ ਵਿੱਚ ਦਿਖਾਉਣੀ ਆ ਕਿ ਇਸ ਤਾਕਤ ਨੂੰ ਅਣਗੌਲਿਆਂ ਕਰਕੇ ਤੁਸੀਂ ਹਕੂਮਤਾਂ ਉੱਤੇ ਨਹੀਂ ਬੈਠ ਸਕਦੇ। ਫਿਰ ਪ੍ਰਧਾਨ ਜੀ, ਜਿਵੇਂ ਪਿੱਛੇ ਪਹਿਲਾਂ ਤੁਹਾਡਾ ਸੀਗਾ 5 ਜ਼ਿਲ੍ਹਿਆਂ ਦਾ, ਹੁਣ ਤੁਹਾਡਾ ਮੌਨਾ ਕਿੰਨਾ ਏਰੀਆ ਦੇ ਤੋਂ ਜਿਹੜਾ ਉੱਥੇ ਧਰਨਾ ਹੋਊਗਾ ਬਠਿੰਡੇ ਜੀ? ਹੁਣ ਲਗਭਗ 8-9 ਜ਼ਿਲ੍ਹਿਆਂ ਦਾ ਹੈਗਾ ਇਹ, ਇਹਦੇ ਵਿੱਚ ਸੰਗਰੂਰ ਵੀ ਆ ਗਿਆ, ਬਰਨਾਲਾ ਵੀ ਆ ਗਿਆ, ਮੋਗਾ ਵੀ ਆ ਗਿਆ, ਕਿਉਂਕਿ ਉੱਧਰ ਵੀ ਜਿਹੜੇ ਹੈਗੇ ਆ ਨਰਮੇ ਦੀ ਹੈਗੇ ਆ, ਮਤਲਬ ਉੱਧਰ ਵੀ ਨਰਮਾ ਇਹ ਨਹੀਂ ਹੈ ਵੀ ਉੱਧਰ ਨਰਮੇ ਨਹੀਂ ਹੈਗੇ ਆ, ਠੀਕ ਹੈ ਉੱਧਰ ਥੋੜ੍ਹੀ ਜਿਹੀ ਨੁਕਸਾਨ ਤਾਂ ਉਨਾ ਹੀ ਹੈ, ਪਰ ਏਰੀਆ ਥੋੜ੍ਹਾ ਜਿਹਾ ਘੱਟ ਹੋ ਸਕਦਾ, ਪਰ ਨਰਮੇ ਹੈਗੇ ਆ ਉੱਥੇ, ਇਸ ਕਰਕੇ ਉਹ ਜ਼ਿਲ੍ਹੇ ਵੀ ਇਹਦੇ ਵਿੱਚ ਸ਼ਾਮਿਲ ਨੇ, ਅਤੇ ਇਸ ਕਰਕੇ ਇਸ ਘੋਲ ਨੂੰ ਤਾਂ ਹੁਣ ਪੂਰੀ ਤਕੜਾਈ ਨਾਲ ਲੜਾਂਗੇ।
ਕਿੰਨੇ ਦਿਨ ਦਾ ਉੱਥੇ ਉਹਨੇ ਖਰਾਬ ਰਹੂਗਾ ਜੀ ਸਾਡੇ? ਨਹੀਂ ਜੀ, ਮੁਕੰਮਲ ਕਰਾਓ ਤੇ ਅਣਮਿੱਥੇ ਸਮੇਂ ਦਾ, ਜਿੰਨਾ ਚਿਕਰ ਇਹ ਅਸੀਂ ਇਕੱਲਾ ਹੋ ਕੇ ਲੜਾਂਗੇ ਇਸ ਸੰਘਰਸ਼ ਨੂੰ, ਹੁਣ ਉਹਲੇ ਨਹੀਂ। ਇਸ ਕਰਕੇ ਅੱਜ ਦੀ ਮੀਟਿੰਗ ਬਕਾਇਦਾ ਪੂਰੀਆਂ ਤਿਆਰੀਆਂ ਦੇ ਕਰਕੇ ਅਸੀਂ ਜਿਹੜਾ ਹੈਗਾ ਪੂਰੀਆਂ ਤਿਆਰੀਆਂ ਕਰ ਰਹੇ ਹਾਂ ਕਿ ਆਪਦਾ ਰਾਸ਼ਨ ਪਾਣੀ ਨਾਲ ਲੈ ਕੇ ਜਾਣਾ ਅਤੇ ਪੂਰਾ ਤਿਆਰ ਹੋ ਕੇ ਜਾਣਾ ਕਿ ਨਾਕੇ ਨੂੰ ਕੇ ਭੰਨ ਕੇ ਜਾਣਾ ਹੈਗਾ। ਇਹ ਕੋਈ ਸਾਡੇ ਵਾਸਤੇ ਨਾਕੇ ਨੂੰ ਕੇ ਹੁਣ ਅਸੀਂ ਉਹ ਨਹੀਂ ਰਹਿਣ ਦਿਆਂਗੇ, ਕਿਉਂਕਿ ਸਾਡੇ ਵਾਸਤੇ ਜ਼ਿੰਦਗੀ ਮੌਤ ਦਾ ਸਵਾਲ ਹੈ। 8 ਕਿਸਾਨ ਖੁਦਕੁਸ਼ੀਆਂ ਕਰ ਗਏ ਨੇ, ਸਰਕਾਰ ਨੂੰ ਅਜੇ ਤੱਕ ਉਹਨਾਂ ਦੇ ਕੰਨਾਂ 'ਤੇ ਜੂਹ ਨਹੀਂ ਸਰਕਦੀ। ਉਹਨਾਂ ਨੂੰ ਇਹ ਜਿਹੜਾ ਹੈਗਾ ਇਹ ਸੰਘਰਸ਼ ਦਾ ਤਾਪ ਉਹਨਾਂ ਨੂੰ ਦੇਖਣਾ ਪਊਗਾ। ਭਾਰਤ ਸੰਦੇਸ਼ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ।